ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪੰਜਾਬੀ ਭਾਸ਼ਾ ਦੇ ਪਾਰਟਸ ਆਫ ਸਪੀਚ ਦੀ ਗੱਲ ਕਰਦੇ ਆਪਾਂ ਪਹੁੰਚ ਚੁੱਕੇ ਹਾਂ ਇਹਦੀ ਅਖੀਰਲੀ ਇਕਾਈ ਤੇ ਪਾਵਕੀ ਦੇ ਲਾਸਟ ਯੂਨਿਟ ਤੇ ਅਤੇ ਉਹ ਹੈ ਜੀ ਸਾਡੇ ਕੋਲ ਵਿਸਮਿਕ ਪਾਵਕੀ ਇੰਟਰਜੈਕਸ਼ਨ। ਸੋ ਚਲੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵਿਸਮਿਕ ਜਿਹਦੀ ਆਪਾਂ ਡੈਫੀਨੇਸ਼ਨ ਦੀ ਗੱਲ ਕਰੀਏ ਸੋ ਉਹ ਸ਼ਬਦ ਜਿਹੜੇ ਮਨ ਦੇ ਭਾਵਾਂ ਨੂੰ ਪ੍ਰਗਟਾਉਣ ਦੇ ਲਈ ਆਪ ਮੁਹਾਰੇ ਮੂੰਹ ਵਿੱਚੋਂ ਨਿਕਲ ਪੈਣ ਉਹਨਾਂ ਨੂੰ ਵਿਸਮਿਕ ਆਖਿਆ ਜਾਂਦਾ ਹੈ। ਜਿਵੇਂ ਕਿ ਹਾਏ, ਬੱਲੇ, ਵਾਹ। ਸੋ ਜਿਵੇਂ ਆਪਾਂ ਪੰਜਾਬੀ ਵਿੱਚ ਕਹਿਣਾ ਹੋਵੇ ਬੱਲੇ ਬਈ ਤੂੰ ਇਹ ਕੰਮ ਕਰ ਦਿੱਤਾ। ਸੋ ਜਦੋਂ ਆਪਾਂ ਬੱਲੇ ਸ਼ਬਦ ਵਰਤਿਆ ਕਿ ਇਹਦਾ ਅਸਲ ਵਿੱਚ ਕੋਈ ਮਤਲਬ ਹੈ ਨਹੀਂ, ਪਰ ਕਿਸੇ ਦੀ ਵਾਹ ਕਰਨ ਦੇ ਲਈ ਆਪਾਂ ਇਹ ਸ਼ਬਦ ਦਾ ਇਸਤੇਮਾਲ ਕੀਤਾ ਹੈ। ਜਾਂ ਕਈ ਵਾਰੀ ਜਿਹੜਾ ਆਪਾਂ ਆਮ ਤੌਰ ਤੇ ਸੁਣਦੇ ਹਾਂ ਸਦਕੇ ਤੂੰ ਇੰਨਾ ਕੰਮ ਕਰ ਦਿੱਤਾ। ਸੋ ਤੂੰ ਇੰਨਾ ਕੰਮ ਕਰ ਦਿੱਤਾ ਤਾਂ ਪੂਰਾ ਵਾਕ ਸੀ, ਚਲੋ ਉਹਦੇ ਵਿੱਚ ਕਿਸੇ ਨੂੰ ਕੁਝ ਚੰਗਾ ਵੀ ਦਿਸ ਰਿਹਾ ਸੀ, ਪਰ ਉਸ ਮਨ ਦੇ ਭਾਵ ਨੂੰ ਪ੍ਰਗਟਾਉਣ ਦੇ ਲਈ ਜਿਹੜਾ ਸ਼ਬਦ ਸਦਕੇ ਵਰਤਿਆ ਗਿਆ ਹੈ ਉਹਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ ਹੈ ਕਿ ਸਾਹਮਣੇ ਵਾਲਾ ਇਨਸਾਨ ਜਿਹੜਾ ਕਿ ਗੱਲ ਕਹਿ ਰਿਹਾ ਹੈ ਉਹ ਖੁਸ਼ੀ ਵਿਅਕਤ ਕਰ ਰਿਹਾ ਹੈ। ਸੋ ਅਜਿਹੇ ਜਿਹੜੇ ਸ਼ਬਦ ਹਨ ਬੱਲੇ, ਸਦਕੇ, ਇਹ ਹੁੰਦੇ ਹਨ ਜੀ ਵਿਸਮਿਕ। ਵਿਸਮਿਕ ਬਾਬਤ ਦੋ ਗੱਲਾਂ ਹਨ। ਪਹਿਲੀ ਗੱਲ ਤਾਂ ਕਿ ਜਿਹੜਾ ਵੀ ਸ਼ਬਦ ਆਪਾਂ ਵਰਤ ਰਹੇ ਹਾਂ ਉਹਦਾ ਆਪਣਾ ਕੋਈ ਅਰਥ ਹੋ ਵੀ ਸਕਦਾ ਹੈ ਜਾਂ ਬਿਲਕੁਲ ਵੀ ਨਹੀਂ। ਜੇ ਆਪਾਂ ਕਹਿਣਾ ਹੋਵੇ ਹਾਏ ਮੇਰੇ ਸੱਟ ਲੱਗੀ, ਸੋ ਹਾਏ ਸ਼ਬਦ ਦਾ ਜਾਂ ਆਹ ਸ਼ਬਦ ਦਾ ਜਾਂ ਓਏ ਸ਼ਬਦ ਦਾ ਕੋਈ ਮਤਲਬ ਨਹੀਂ ਹੈ। ਪਰ ਜੇ ਆਪਾਂ ਕਹਿਣਾ ਹੋਵੇ ਸ਼ਾਬਾਸ਼ ਜਾਂ ਖਬਰਦਾਰ, ਸੋ ਇਹਨਾਂ ਦੇ ਆਪਣੇ ਆਪਣੇ ਮਤਲਬ, ਆਪਣੇ ਆਪਣੇ ਅਰਥ ਵੀ ਹਨ। ਇਸ ਤੋਂ ਇਲਾਵਾ ਦੂਜੀ ਗੱਲ ਇਹ ਕਿ ਜਦੋਂ ਵੀ ਆਪਾਂ ਵਿਸਮਿਕ ਦਾ ਇਸਤੇਮਾਲ ਕਰਦੇ ਹਾਂ ਤਾਂ ਇੱਕ ਲਾਈਨ ਅਤੇ ਥੱਲੇ ਡੰਡੀ ਜਿਹਨੂੰ ਕਿ ਆਪਾਂ ਐਕਸਕਲੇਮੇਟਰੀ ਮਾਰਕ ਕਹਿੰਦੇ ਹਾਂ ਜਾਂ ਫਿਰ ਵਿਸਮਿਕ ਚਿੰਨ੍ਹ ਆਖਦੇ ਹਾਂ, ਇਹਦੀ ਵਰਤੋਂ ਵੀ ਹਮੇਸ਼ਾ ਕਰਨੀ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਵਿਸਮਿਕ ਦੀਆਂ ਕਿਸਮਾਂ ਤੇ। ਇਹ ਹੁੰਦੇ ਹਨ 9 ਪ੍ਰਕਾਰ ਦੇ। ਪਹਿਲਾ ਹੁੰਦਾ ਹੈ ਖੁਸ਼ੀ ਜਾਂ ਪ੍ਰਸੰਨਤਾ ਪ੍ਰਗਟਾਉਣ ਦੇ ਲਈ ਜਿਹੜੇ ਆਪਾਂ ਵਿਸਮਿਕਾਂ ਦੀ ਵਰਤੋਂ ਕਰਦੇ ਹਾਂ। ਸੋ ਜਿਵੇਂ ਬੱਲੇ ਬੱਲੇ, ਸ਼ਾਬਾਸ਼, ਵਾਹ ਸ਼ੇਰਾ, ਕਮਾਲ ਕਰ ਦਿੱਤੀ। ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਇਹ ਹੁੰਦੇ ਹਨ ਜੀ ਪ੍ਰਸੰਨਤਾ ਪ੍ਰਗਟ ਕਰਨ ਦੇ ਲਈ ਜਿਹੜੇ ਵਿਸਮਿਕ ਹੁੰਦੇ ਹਨ। ਇਸੇ ਤਰੀਕੇ ਨਾਲ ਜਦੋਂ ਆਪਾਂ ਖੁਸ਼ੀ ਦੀ ਗੱਲ ਕੀਤੀ ਸੋ ਦੁੱਖ ਦੇ ਲਈ ਵੀ ਵਿਸਮਿਕ ਹੁੰਦੇ ਹਨ। ਹਾਏ, ਉਫ, ਆ, ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਇਹ ਆਪਾਂ ਦੁੱਖ ਨੂੰ ਪ੍ਰਗਟਾਉਣ ਦੇ ਲਈ ਵਰਤਦੇ ਹਾਂ। ਸੋ ਇਹ ਦੂਸਰਾ ਪ੍ਰਕਾਰ ਹੋ ਜਾਂਦਾ ਹੈ ਵਿਸਮਿਕ ਦਾ। ਫਿਰ ਆਪਾਂ ਵਿਸਮਿਕ ਵਰਤਦੇ ਹਾਂ ਸੰਬੋਧਨ ਕਰਨ ਦੇ ਲਈ। ਨੀ, ਓਏ, ਅੜਿਆ, ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਇਹ ਅਸੀਂ ਸੰਬੋਧਨ ਕਰਨ ਦੇ ਲਈ ਜਿਹੜੇ ਵਿਸਮਿਕ ਵਰਤਦੇ ਹਾਂ ਉੱਥੇ ਆਉਂਦੇ ਹਨ। ਅਗਲੀ ਕਿਸਮ ਹੈ ਜਿਹਦੇ ਵਿੱਚ ਵਿਸਮਿਕ ਹੈਰਾਨੀ ਦੇ ਲਈ ਵਰਤਿਆ ਜਾਂਦਾ ਹੈ। ਅੱਛਾ, ਹੈ, ਆਹਾ, ਇੱਦਾਂ ਦੇ ਜਿਹੜੇ ਸ਼ਬਦ ਹੁੰਦੇ ਹਨ ਇਹਨਾਂ ਨੂੰ ਆਪਾਂ ਹੈਰਾਨੀ ਪ੍ਰਗਟਾਉਣ ਦੇ ਲਈ ਵਰਤਦੇ ਹਾਂ। ਸੋ ਇਹ ਵੀ ਇਹਦੀ ਕਿਸਮ ਹੁੰਦੀ ਹੈ। ਫਿਰ ਆਉਂਦੇ ਹਨ ਉਹ ਸ਼ਬਦ ਜਿਹੜੇ ਕਿ ਸਾਡੇ ਮੂੰਹ ਕਿਸੇ ਦੇ ਸਤਿਕਾਰ ਦੇ ਲਈ ਨਿਕਲਦੇ ਹਨ। ਧੰਨ ਭਾਗ, ਆਓ ਜੀ, ਜੀ ਆਇਆਂ ਨੂੰ। ਸੋ ਅਜਿਹੇ ਸ਼ਬਦ ਜਿਹੜੇ ਆਪਾਂ ਕਿਸੇ ਦੇ ਸਵਾਗਤ ਦੇ ਲਈ, ਕਿਸੇ ਨੂੰ ਸਤਿਕਾਰ ਦੇਣ ਦੇ ਲਈ, ਆਦਰ ਮਾਣ ਦੇਣ ਦੇ ਲਈ ਵਰਤਦੇ ਹਨ, ਉਹ ਵਿਸਮਿਕ ਦੀ ਇੱਕ ਵੱਖਰੀ ਕਿਸਮ ਹੁੰਦੀ ਹੈ। ਸੋ ਜਿਵੇਂ ਸਤਿਕਾਰ ਦੀ ਗੱਲ ਆਉਂਦੀ ਹੈ ਇਸੇ ਤਰੀਕੇ ਨਾਲ ਕਿਸੇ ਨੂੰ ਫਿਟਕਾਰਨ ਦੇ ਲਈ ਵੀ ਵਿਸਮਿਕ ਵਰਤੇ ਜਾਂਦੇ ਹਨ। ਸੋ ਦੁਰ ਫਿਟੇ ਮੂੰਹ, ਮਰ ਪਰੇ, ਲੱਖ ਲਾਨਤ, ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਇਹ ਵਿਸਮਿਕ ਉਦੋਂ ਵਰਤੇ ਜਾਂਦੇ ਹਨ ਜਦੋਂ ਅਸੀਂ ਕਿਸੇ ਨੂੰ ਕੁਝ ਮਾੜਾ ਕਹਿਣਾ ਹੋਵੇ ਜਾਂ ਆਪ ਮੁਹਾਰੇ ਕਿਸੇ ਨੂੰ ਫਿਟਕਾਰਨ ਲਈ ਕੋਈ ਸ਼ਬਦ ਜਿਹੜੇ ਹਨ ਨਿਕਲ ਪੈਣ। ਅਗਲਾ ਹੈ ਕਿਸੇ ਨੂੰ ਅਸੀਸ ਦੇਣ ਲੱਗਿਆਂ, ਕਿਸੇ ਨੂੰ ਆਸ਼ੀਰਵਾਦ ਦੇਣ ਲੱਗਿਆਂ। ਸੋ ਅਸੀਸ ਦੇ ਰੂਪ ਵਿੱਚ ਜਿਹੜੇ ਵੀ ਸ਼ਬਦ ਨਿਕਲਦੇ ਹਨ ਤੇਰਾ ਭਲਾ ਹੋਵੇ, ਤੇਰਾ ਬੇੜਾ ਤਰਜੇ, ਜਾਂ ਇਸ ਤੋਂ ਇਲਾਵਾ ਸਭ ਚੰਗਾ ਹੋਵੇ, ਸੁਖੀ ਵਸਦਾ ਰਵੇ। ਅਜਿਹੇ ਜਿਹੜੇ ਆਪਣੇ ਜਿਹਨਾਂ ਨੂੰ ਆਪਾਂ ਕਈ ਵਾਰੀ ਸੈਂਟੈਂਸਿਸ ਵੀ ਕਹਿ ਦਿੰਦੇ ਹਾਂ ਪਰ ਆਪ ਮੁਹਾਰੇ ਨਿਕਲੇ ਹੋਏ ਸ਼ਬਦ ਹੁੰਦੇ ਹਨ ਜਿਹੜੇ ਕਿ ਇਸ ਤਰ੍ਹਾਂ ਦੇ ਵਿਸਮਿਕ ਦਾ ਹਿੱਸਾ ਬਣਦੇ ਹਨ। ਅਗਲਾ ਆਉਂਦਾ ਹੈ ਸੂਚਨਾ ਦੇਣ ਦੇ ਲਈ, ਕਿਸੇ ਨੂੰ ਸੁਚੇਤ ਕਰਨ ਦੇ ਲਈ। ਸੋ ਜਿਵੇਂ ਆਪਾਂ ਆਖਦੇ ਹਾਂ ਵੇਖੀ ਓਏ ਅੱਗੇ ਕੱਚ ਹੈ ਕਿਤੇ ਮਰਾ ਨਾ ਲਵੀ, ਜਾਂ ਇਸ ਤੋਂ ਇਲਾਵਾ ਖਬਰਦਾਰ ਜੇ ਸਾਡੇ ਨਾਲ ਪੰਗਾ ਲਿਆ। ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਇੱਥੇ ਆਪਾਂ ਕਿਸੇ ਨੂੰ ਸੂਚਨਾ ਦੇ ਰਹੇ ਹਾਂ ਕਿਸੇ ਚੀਜ਼ ਦੇ ਹੋਣ ਦੀ, ਕਿਸੇ ਨੂੰ ਕਿਸੇ ਗੱਲ ਬਾਰੇ ਦੱਸਣ ਦੀ। ਜਦੋਂ ਆਪਾਂ ਇਦਾਂ ਦੀ ਗੱਲ ਦੇ ਲਈ ਕਿਸੇ ਵਿਸਮਿਕ ਨੂੰ ਵਰਤਦੇ ਹਾਂ ਸੋ ਉੱਥੇ ਆਪਾਂ ਇਹਨੂੰ ਸੂਚਨਾਵਾਚਕ ਦੇ ਰੂਪ ਵਿੱਚ ਵਰਤਦੇ ਹਾਂ, ਕਿਸੇ ਨੂੰ ਸੁਚੇਤ ਕਰਨ ਦੇ ਲਈ ਵਰਤਦੇ ਹਾਂ। ਤੇ ਅਖੀਰ ਵਿੱਚ ਸਾਡੇ ਕੋਲ ਆਉਂਦਾ ਹੈ ਇੱਛਾ ਪ੍ਰਗਟਾਉਣ ਦੇ ਲਈ ਜਦੋਂ ਆਪਾਂ ਵਿਸਮਿਕ ਦੀ ਵਰਤੋਂ ਕਰਦੇ ਹਾਂ। ਸੋ ਕਾਸ਼ ਏਦਾਂ ਹੋ ਜਾਵੇ, ਹਾਏ ਜੇ ਏਦਾਂ ਹੋ ਜਾਵੇ, ਜੇ ਇੰਜ ਹੋ ਜਾਵੇ। ਜਦੋਂ ਆਪਾਂ
ਇਦਾਂ ਦੇ ਸ਼ਬਦ ਵਰਤਦੇ ਹਾਂ। ਸੋ ਜਿਹੜਾ ਸਾਡੇ ਆਮ ਤੌਰ ਤੇ ਮੈਨੂੰ ਯਾਦ ਆ ਸਕੂਲ ਦੇ ਕਿਤਾਬਾਂ ਵਿੱਚ ਹੁੰਦਾ ਸੀ ਕਿ ਕਾਸ਼ ਮੈਂ ਪ੍ਰਧਾਨ ਮੰਤਰੀ ਬਣ ਜਾਵਾਂ, ਮੈਨੂੰ ਲੱਗਦਾ ਅੱਜ ਤੱਕ ਉਹੀ ਚੱਲ ਰਿਹਾ ਹੈ। ਸੋ ਜਦੋਂ ਵੀ ਤੁਹਾਡੇ ਮਨ ਵਿੱਚ ਆਉਂਦਾ ਕਿ ਤੁਸੀਂ ਪ੍ਰਧਾਨ ਮੰਤਰੀ ਬਣਨਾ, ਸੋ ਕਾਸ਼ ਮੈਂ ਪ੍ਰਧਾਨ ਮੰਤਰੀ ਬਣ ਜਾਵਾਂ, ਸੋ ਜਿਹੜਾ ਕਾਸ਼ ਸ਼ਬਦ ਹੈਗਾ ਇਹ ਵਿਸਮਿਕ ਉੱਥੇ ਅਸੀਂ ਵਰਤ ਰਹੇ ਹਾਂ। ਇੱਥੇ ਖਤਮ ਕਰਦੀ ਹਾਂ ਅੱਜ ਦੀ ਵੀਡੀਓ। ਸੋ ਹੁਣ ਤੁਸੀਂ ਜਾਣ ਗਏ ਹੋਵੋਗੇ ਕਿ ਮਨ ਦੇ ਭਾਵਾਂ ਨੂੰ ਆਪ ਮੁਹਾਰੇ ਪ੍ਰਗਟਾਉਣ ਦੇ ਲਈ ਜਾਂ ਕਿਸੇ ਦੇ ਸਾਹਮਣੇ ਦੱਸਣ ਦੇ ਲਈ, ਭਾਵੇਂ ਕਿਸੇ ਨੂੰ ਸਤਿਕਾਰ ਦੇਣਾ ਹੋਵੇ ਜਾਂ ਕਿਸੇ ਦਾ ਆਦਰ ਮਾਣ ਕਰਨਾ ਹੋਵੇ ਜਾਂ ਕਿਸੇ ਨੂੰ ਸੁਚੇਤ ਕਰਨਾ ਹੋਵੇ ਜਾਂ ਇੱਥੋਂ ਤੱਕ ਕਿ ਜੇ ਕਿਸੇ ਨੂੰ ਦੁਰਕਾਰਨਾ ਹੀ ਹੋਵੇ, ਸਾਡੇ ਕੋਲ ਬਹੁਤ ਸਾਰੇ ਸ਼ਬਦ ਹਨ। ਸੋ ਆਮ ਤੌਰ ਤੇ ਜਿਹੜੀ ਸਾਡਾ ਇਹ ਆਮ ਤੌਰ ਤੇ ਪ੍ਰਚਲਨ ਪੰਜਾਬ ਵਿੱਚ ਬਣ ਚੁੱਕਿਆ ਹੈ ਕਿ ਜਾਂ ਤਾਂ ਅਸੀਂ ਅੰਗਰੇਜ਼ੀ ਤੋਂ ਸ਼ਬਦ ਲੈ ਰਹੇ ਹਾਂ, ਓ ਮਾਈ ਗॉड, ਸੋ ਸੌਰੀ, ਵਾਓ, ਜਾਂ ਫਿਰ ਇੱਥੋਂ ਤੱਕ ਕਿ ਅਸੀਂ ਲੋਲ ਜਾਂ ਹੋਰ ਵੀ ਬਹੁਤ ਸਾਰੇ ਸ਼ਬਦ ਅਸੀਂ ਲੈਣ ਲੱਗ ਗਏ ਹਾਂ ਜਿਹਦੇ ਵਿੱਚ ਚੰਗੇ ਅਤੇ ਮਾੜੇ ਦੋਵੇਂ ਹਨ। ਅਤੇ ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਵਿੱਚ ਵੀ ਅਸੀਂ ਗਲਤ ਅਤੇ ਗੰਦੀ ਸ਼ਬਦਾਵਲੀ ਦੀ ਵਰਤੋਂ ਕਰਨ ਲੱਗ ਪਏ ਹਾਂ। ਉਹਦੀ ਬਜਾਏ ਜੇ ਅਸੀਂ ਸਹੀ ਗ੍ਰਾਮਰ ਨੂੰ ਸਿੱਖ ਕੇ ਇਹਦੀ ਸਹੀ ਵੋਕੈਬਲਰੀ ਦੀ ਵਰਤੋਂ ਕਰਦੇ ਹਾਂ, ਸੋ ਸਾਡਾ ਇੱਕ ਤਾਂ ਬੋਲਣ ਦਾ ਜਾਂ ਸਾਡੇ ਜਿਹੜੇ ਸ਼ਬਦ ਹਨ ਉਹਨਾਂ ਦਾ ਭੰਡਾਰ ਬਹੁਤ ਵੱਧਦਾ ਹੈ। ਐਟ ਦਾ ਸੇਮ ਟਾਈਮ ਸਾਡੀ ਜਿਹੜੀ ਆਮ ਤੌਰ ਤੇ ਸਾਡਾ ਇਨਵਾਇਰਮੈਂਟ ਹੈ ਜਿਹੜਾ ਸਾਡੇ ਬੋਲਚਾਲ ਦੇ ਨਾਲ ਖਰਾਬ ਹੋ ਗਿਆ ਹੈ, ਉਹਨੂੰ ਵੀ ਠੀਕ ਕਰਨ ਵਿੱਚ ਅਸੀਂ ਬਹੁਤ ਮਦਦ ਕਰ ਸਕਦੇ ਹਾਂ। ਸੋ ਅੱਜ ਦੇ ਲਈ ਬਸ ਇੰਨਾ ਹੀ, ਇੱਥੇ ਖਤਮ ਕਰਦੀ ਹਾਂ ਅੱਜ ਦੀ ਵੀਡੀਓ। ਅੱਜ ਵਿਸਮਿਕ ਦੇ ਨਾਲ ਆਪਾਂ ਖਤਮ ਕਰ ਲਈਆਂ ਹਨ ਪਾਰਟਸ ਆਫ ਸਪੀਚ ਦੀਆਂ ਪੰਜਾਬੀ ਦੇ ਵਿੱਚ ਸਾਰੀਆਂ ਵੀਡੀਓਜ਼। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਦੇ ਲਈ ਧੰਨਵਾਦ।